जय श्री राम साਰਿਆਂ ਨੂੰ। सो ਅੱਜ ਆਪਣੇ ਕੋਲ ਗੱਡੀ ਆਈ ਆ Hyundai Ion। ਇਸ ਦੇ ਵਿੱਚ ਪ੍ਰੋਬਲਮ ਸੀ ਕਿ ਜਦੋਂ ਅਸੀਂ ਇਸ ਨੂੰ ਬ੍ਰੇਕ ਮਾਰਦੇ ਸੀ ਤਾਂ ਇਹਦੇ ਵਿੱਚੋਂ ਆਵਾਜ਼ ਆਉਂਦੀ। ਸੋ ਫਾਈਂਡ ਆਊਟ ਕਰਦੇ ਹਾਂ ਕੀ ਪ੍ਰੋਬਲਮ ਹੈ ਇਸ ਵਿੱਚ। ਸੋ ਬਣੇ ਰਹੋ ਇਸ ਵੀਡੀਓ 'ਚ। जिदा तुहानूं दस्सिया सी कि ब्रेक लगाए तो इस आवाज़ आ रही सी। सो असी सब तो पहला इसके फ्रंट ब्रेक्स चैक कीतियां तां जिस विच रूटरां उत्ते बहुत सारे लाइन्स बनिया सी। सो असी सब तो पहला इसनूं टर्न करावांगे तो इसके ब्रेक पैड चेंज करावांगे। इसका मेन कारण ये सी कि इसके कैलिपर पिन्स जो बहुत जाम सी, जिस कारण इसके ब्रेक पैड बहुत घस गया सी ते एक तो बिल्कुल ही खत्म हो चुका सी। सो सब तो पहला असीं इसनूं टर्न करावांगे तो इस ब्रेक पैड्स नूं लगावांगे। फ्रंट रूटरां ਨੂੰ ਟੂਲ ਲਵਾਉਣ ਤੋਂ ਬਾਅਦ ਹੁਣ ਕਰਾਂਗੇ ਇਹਨਾਂ ਦੀ ਫਿਟਿੰਗ ਤੇ ਬਦਲਾਂਗੇ ਇਹਨਾਂ ਦੇ ਨਵੇਂ ਬ੍ਰੇਕ ਪੈਡ। ਸੋ ਜਿੱਦਾਂ ਤੁਸੀਂ ਦੇਖ ਸਕਦੇ ਹੋ ਇਸ ਦੀ MRP। ਹੁਣ ਕਰਾਂਗੇ ਇਹਨਾਂ ਦੀ ਫਿਟਿੰਗ। फ्रंट ब्रेकों का काम खत्म करने तो बाद हुण असी रियर ब्रेक्स नूं क्लीन करांगे ते चैक करांगे इसनूं। ਤੁਸੀਂ ਦੇਖ ਸਕਦੇ ਹੋ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਹੁਣ ਅਸੀਂ ਇਸ ਦੇ ਬ੍ਰੇਕ ਸ਼ੂ ਫਿੱਟ ਕਰਾਂਗੇ ਤੇ ਇਸੇ ਤਰ੍ਹਾਂ ਅਸੀਂ ਦੂਸਰੀ ਸਾਈਡ ਦਾ ਵੀ ਸੇਮ ਪ੍ਰੋਸੈਸ ਕਰਾਂਗੇ ਤੇ ਚੈੱਕ ਕਰਾਂਗੇ ਉਸ ਸਾਈਡ ਦੇ ਬ੍ਰੇਕ ਸ਼ੂ।
ਹੁਣ ਅਸੀਂ ਇਸ ਦੀ ਫਾਈਨਲ ਟਰਾਈ ਕਰਾਂਗੇ। ਸੋ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਬ੍ਰੇਕ ਲਗਾਏ 'ਤੇ ਆਵਾਜ਼ ਆ ਰਹੀ ਸੀ, ਪਰ ਹੁਣ ਬ੍ਰੇਕ ਲਗਾਏ 'ਤੇ ਕੋਈ ਆਵਾਜ਼ ਨਹੀਂ ਆ ਰਹੀ।